कभी इधर ही ख्याल आया, पता नहीं वो राजी है कि नहीं, कभी ख्याल आया कोई? हाय हाय, कैसे बंदे ऐसी होते हैं, खाई होता, पीवी होता, जमीन होती, समान होता, गन्ने होते, गाजर होती, गोंगलू होते, किड्डा बेवफा है वो बंदे। अच्छा पाजी अपना बड़ा ही आज है सामने, देखो उन्हें की कीता है। मैं कहना ना यार करिया भी ते वेख, तू की कीता, तेनु अपना नहीं याद आया कभी? कोई सके भरा नहीं बोलता, कोई सकी भैन नहीं बोलता, कोई मसाया नहीं बोलता, कोई पिंड च किसी ने नहीं बोलता, नहीं वेखो जी उन्हें की कीता। मैं कहना अपना नहीं कभी वेख्या, तू की कीता? अपना भी तो कभी वेखना अपने गिरेबान च मूंह पा के, तू की कीता? अपना नहीं तेन दिसदा कोई? कुर्बान जाइए जी, मैं इत ही बस गया, बस कर देंगा। हमारी बेवफाई पर भी वो इतना प्यार करता है, हमारी बेवफाई पर भी वो इतना, अगर हम बावफा होते तो क्या होते। मालक दी रजा तेरा सी जेड़े रंग च रखे वो सब रंग ओहदे नहीं पता। कोई अमीर अपनी मर्जी ना अमीर नहीं, कोई गरीब अपनी किसी कुताही ना गरीब नहीं, ओहदे रंग नहीं। जे चाहे ते राजांदे नू तख्त अता फरमाए, जे चाहे ते राजांदे नू तख्त अता फरमाए, जे चाहे ते शाम कोलू दर दर खैर मंगाए। कुछ अपनी मर्जी से नहीं हो रहा, उसी का हुक्म जारी है सारी। गड्डी वाले कल अपनी मर्जी ना गड्डी, साइकिल वाला अपनी मर्जी ना साइकिल, जहाज वाला अपनी मर्जी ना जहाज ते नहीं, खोते रेडे वाला अपनी मर्जी ना खोते रेडे ते नहीं, सारिया वंडा होनी ही नहीं। राजी कोशिश जरूर करो गड्डी लैन, राजी रहो, गलत तरीका ना अख्तियार करिए, जे नसीबा चोएगी तो मिल जाए। जे मेरे जे चूड़े नूं मिल सकदी है पिछे खलोती ते पुत्त तुहानूं नहीं मिल सकदी, बस पुत्तर रस्ता ना बदली, धोखा ना देईओ, कट ना तुरी, मैं सैकल तों तुरिया, मैं सैकल तों तुरिया पिछे खलोती। हुण वी कोई डिमांड नहीं इहनां कोलों कीती, ऐ खावांगे, ऐ पीआंगे, ऐ करियो, ऐ नहीं करियो, रहियो सिद्धे रस्ते जो महबूब का रस्ता है, वो कदर च होगी तो मिल जाएगी, जो नहीं तो जिमें मर्जी। पुत्र इन्हू बड़ा कंट्रोल इन्हें कल सब तो बोता मेरे महबूब फरमाते ने फसाने तो क्या ना समझियो कि जो असं बोलन डे हाँ कोई लिख ही नहीं डेगा, एक एक गल लिखा डी थी जिस कि रामन कातिबी या लमूना माता फरा लिखते फिर की होगा उस दिन सब कुछ सामने, असि मुनुकर जाना है, मैं तो किया ही नहीं, फिर की होगा? हुक्मे लाई ना वत्तू कल निमुना आई दी तशद अर्जुलुहुम बिमा कानू यक्सी, हाथ बोल पाए नहीं नहीं रब्बा कीता मेरे जरिए कीता, पैर बोलन के नहीं नहीं अल्लाह कीता मेरे नाल ही टुर के गया सी, अखा बोल पड़े नहीं नहीं रब वेख्या मेरे नाल ही वेख्या सी, कान बोल उठेंगे नहीं नहीं रब्बे करीम सुनिया मेरे नाल ही सुनिया सी। मैं जितने पुत्र नौजवान बैठे अज मेरे का क्यों वेला, अज पुत्र डिलीट करवा लो, क्लियर करवा लो, तो फिर अल्लाह कुरान में कह रहे हैं यो मतो सारा आज सारे अंदराज खोल लेंगे। फमा लहू मिन कुव्वतिन वला नासिर, आज ना ही कोई ताकत है ना ही कोई मददगार है, सारे अंदर खोल लेंगे। जो जो छुप छुप कमरे अंज करते रहे हो तो ये समझ दो देखता कोई नहीं पिया। रब्बाना इन्नका तअलमु मा नुखफी व मा नुलिन व मा यखफा अलल्लाह मिन शयइन फिल अर्द व ला फिस समा, तेन कई मौके दिते माफी मांग लकड़ा रही है चौधरी बनी फिरना है।
दस अज की जवाब है तेरे को। ये हारून रशीद के लिए लिखा है, ये सैर के लिए बादशाह वक्त। आगे जाके इसका काफिला रुक गया। जब रुक गया तो इसने वो जो जिस अपने हाथी पे बैठा था, इसने वो कपड़ा उठा के पूछा, उन्हें क्या क्यों खलो गए हो? क्या जी अगे सड़क दे विच ना हजरत बहलोल ले दाना बैठे, उन्हें हजरत देते तो नहीं ना घोड़े चाड़ चढ़ने पड़ते। फिर मैं की कर दे, इस सड़क ते बैठे ने जमीन ते लीकां पहले लांदे ने ते फिर आपे ही पे मिटाण दे। क्या हाथी थले बाया गया हारून, जाके पूछा बहलोल वो तू ते वरानिया च रहने वाला बंदा है, अज बाजार शहर की करना? हजरत बहलोल ने फरमाया हारून बड़ा जरूरी काम करना है। उन्हें कहा किथे जरूरी काम करना है? तू ते बाजार च बैठा है की करन दे? उन्हें कहा बड़ा जरूरी काम। उन्हें कहा की? उन्हें कहा मखलूक दी ते मालक दी सुलह कराने। उम्र लंघ गई, दाड़ियां चिट्ठियां, सानू कदी सुलह का ख्याल ही नहीं आया। सस ना रोसते, साला ना रोसते, बहनोई ना रोसते, चौधरी ना रोसते, चेयरमैन साहब ना रोसते, एमएनए साहब ना रोसते, ਉਹ ਨਾ ਰੋਸ ਜੇ, ਉਹ ਨਾ ਰੋਸ ਜੇ। ਅੱਲਾ ਹਜ਼ਰਤ ਤੇ ਸਾਰੇ ਰੋਸ ਜਣ ਤੇ ਕੋਈ ਫਰਕ ਨਹੀਂ ਪੈਂਦਾ, ਫਰਕ ਉਦਣ ਹੀ ਪੈਣਾ ਜੇ ਜਿੱਦਣ ਉਹ ਰੁੱਸ ਗਏ ਹਜ਼ਰਤ। ਕਿਉਂਕਿ ਮੀਆਂ ਸਾਹਿਬ ਫਰਮਾਉਂਦੇ ਨੇ ਜੇ ਉਹ ਬੇਲੀ ਸਭ ਜੱਗ ਬੇਲੀ, ਜੇ ਉਹ ਬੇਲੀ ਤੇ ਸਭ ਜੱਗ ਬੇਲੀ, ਅਨ ਬੇਲੀ ਵੀ ਬੇਲੀ। ਮੈਨੂੰ ਹਾਰ ਕਾਹਨੂੰ ਪਾਏ, ਮੇਰੇ ਦਾਬੇ ਖਾਣ ਡੇ ਉਹ ਬਿਲ ਖਾਂਦੇ ਮੇਰੇ ਦਾਬੇ ਉਹ ਬਿਲ ਪਾਉਂਦੇ ਹਾਰ ਉਹ ਪਵਾਉਣ ਡੇ। ਚਲੋ ਅੰਦਰੂ ਜਿਵੇਂ ਦਾ ਵੀ ਹੈ, ਲੇਕਿਨ ਲਾਗੇ ਤੇ ਸਾਡੇ ਨਾ ਗਏ, ਅੰਦਰ ਦੇ ਮਾਮਲੇ ਉਹਦੇ ਤੇ ਸਾਡੇ, ਹੁਣ ਪਛਾਣਿਆ ਤੇ ਸਾਡੇ ਤੇ ਸਾਡੇ ਯਾਰ ਦੇ ਨਾਂ ਤੋਂ ਜਾਂਦਾ। ਕੋਈ ਦੂਰ ਪੇ ਅੱਲਾ ਸੇ ਹਮ ਕਲਾਮ, ਇੱਕ ਦਿਨ ਅੱਲਾ ਪਾਕ ਨੇ ਫਰਮਾਇਆ ਕਲੀਮ ਕੋਈ ਤੁਹਾਡਾ ਯਾਰ ਵੀ ਹੈ? ਅਰਜ਼ ਕੀਤੀ ਰੱਬੇ ਕਰੀਮ ਇੱਕ ਦਰਜ਼ੀ ਹੈ, ਮੇਰਾ ਬਚਪਨ ਦਾ ਯਾਰ ਹੈ। ਫਿਰ ਮੈਂ ਜਾਓ ਹਾਂ ਜੀ, ਫਿਰ ਐਡਾ ਯਾਰ ਹੈ ਤੇ ਆਪਣੇ ਯਾਰ ਕੋ ਸੂਈ ਤੇ ਲੈ ਕੇ ਆਓ। ਹਜ਼ਰਤ ਮੂਸਾ ਅਲੈਹ ਸਲਾਮ ਆਪਣੇ ਦੋਸਤ ਕੇ ਪਾਸ, ਸਿਰਫ ਹਜ਼ਰਤ ਮੂਸਾ ਅਲੈਹ ਸਲਾਮ ਦੋਸਤ ਨਹੀਂ ਬਲਕਿ ਵੋ ਦੋਸਤ ਹੈ ਜਿਨਕੇ ਸਰ ਮੁਬਾਰਕ ਪੇ ਤਾਜ ਨਬੂਅਤ ਸਜ ਗਿਆ ਹਜ਼ਰਤ ਜੀ। ਉਹ ਬੜਾ ਖੁਸ਼ ਹੋਆ ਹਜ਼ਰਤ ਬਾਤੇਂ ਹੋਈ। ਖੈਰ ਉਹ ਖੁਦ ਹੀ ਪੁੱਛਦਾ ਹਜ਼ਰਤ ਅੱਜ ਕਿਵੇਂ ਆਉਣ ਹੋਇਆ? ਫਰਮਾ ਵੀ ਤੂੰ ਦਰਜ਼ੀ ਹੈ ਤੇ ਫਿਰ ਤੇਰੇ ਕੋਲ ਸੂਈਆਂ ਤੇ ਵਾਹ ਵੀ ਹੈ ਨਾ? ਉਹਨੇ ਕਿਹਾ ਜੀ ਢੇਰ ਲੱਗਿਆ। ਫਰਮਾ ਬਸ ਇੱਕ ਹੀ ਸੂਈ ਚਾਹੀਦੀ। ਵਰਸ ਕਰਦਾ ਹਜ਼ਰਤ ਮਾਫੀ, ਜਾਨ ਮੰਗੋ ਹਾਜ਼ਰ ਜੀ, ਸੂਈ ਨਹੀਂ ਜੀ, ਜਾਨ ਮੰਗੋ ਸੂਈ ਨਹੀਂ ਜੀ। ਆਪਨੇ ਫਰਮਾਇਆ ਤੇਰੀ ਮੇਰੀ ਯਾਰੀ ਦੇ ਸਾਹਮਣੇ ਸੂਈ ਦੀ ਕੀ ਹੈ? ਉਹਨੇ ਕਿਹਾ ਜਨਾਬ ਸਭ ਇਕਰਾਰ, ਸੂਈ ਨਹੀਂ ਹੈ, ਕੁਝ ਹੋਰ ਮੰਗੋ। ਕਿਉਂਕਿ ਆਰਡਰ ਸੂਈ ਦਾ ਸੀ, ਆਰਡਰ ਐਸੀ ਹਜ਼ਰਤ ਵਾਪਿਸ ਆ ਗਈ। ਅੱਲਾ ਪਾਕ ਨੇ ਪੁੱਛਿਆ ਕਲੀਮ ਕੀ ਬਣੀ? ਅਰਜ਼ ਕੀਤੀ ਰੱਬੇ ਕਰੀਮ ਯਾਰੀ ਮੰਨਦਾ? ਕਹਿੰਦਾ ਸੂਈ ਨਹੀਂ ਹੈ। ਫਿਰ ਮੈਂ ਮੇਰੇ ਕਲੀਮ ਫਿਰ ਵਾਪਸ ਜਾਓ। ਆ ਵਾਪਸ ਗਏ, ਕਦਮੀ ਡਿੱਗ ਪਿਆ, ਮਾਫ਼ੀ ਮੰਗੀ, ਸਾਰੀਆਂ ਸੂਈਆਂ ਕਦਮਾਂ ਨੇ ਸ਼ਰੀਫਾਂ 'ਚ ਰੱਖ ਚੁੱਕੀ, ਮਾਫ਼ੀ ਦੇ ਛੋ, ਦਿਮਾਗ ਗਲਤੀ ਹੋ ਗਈ, ਸਾਰੀਆਂ ਲੈ ਜਾਓ। ਕਿਉਂਕਿ ਸਾਰੀਆਂ ਦਾ ਆਰਡਰ ਨਹੀਂ ਸੀ, ਆਰਡਰ ਇੱਕ ਦਾ ਸੀ। ਆਪਣੇ ਇੱਕ ਸੂਕੀ ਸੂਈ ਲਈ ਤਾਂ ਕੋਹੇ ਦੂਰ ਤੇ ਵਾਪਸ। ਅੱਲਾ ਪਾਕ ਨੇ ਪੁੱਛਿਆ ਕਲੀਮ ਕੀ ਬਣੀ? ਅਰਜ਼ ਕੀਤੀ ਰੱਬੇ ਕਰੀਮ ਪਹਿਲੇ ਇੱਕ ਨਹੀਂ ਸੀ ਦਿੰਦਾ, ਕਹਿੰਦਾ ਹੁਣ ਸਾਰੀਆਂ ਤੁਹਾਡੀਆਂ ਨੇ। ਫਿਰ ਮੈਂ ਪਹਿਲੇ ਵੀ ਉਹਦੇ ਦਿਲ 'ਚ ਮੈਂ ਹੀ ਪਾਇਆ ਸੀ, ਹੁਣ ਵੀ ਮੈਂ ਹੀ ਪਾਇਆ ਹੈ। ਜੇ ਉਹ ਬਿੱਲੀ ਪੁੱਤਰ, ਜੇ ਪੁੱਤਰ ਉੱਥੋਂ ਨਹੀਂ ਸਰ ਬੇਅਦੀ ਕਲ ਖਈ, ਉੱਥੋਂ ਮੇਰਾ ਪੁੱਤਰ ਉੱਥੋਂ ਕਰਮ ਹੋਣਾ, ਫਿਰ ਇੱਥੋਂ ਕਰਮ। ਜੇ
ਪੁੱਤਰ ਉੱਥੋਂ ਨਹੀਂ ਤੇ ਇੱਥੋਂ ਕੱਖ ਵੀ ਨਹੀਂ। ਕਿਉਂਕਿ ਜਿਹੜੇ ਕਰਮ ਕਰਨ ਵਾਲੇ ਨੇ ਨਾ ਅੱਲਾਹ ਦੇ ਮੁਕਰਰ ਬੌਲੀਆ, ਉਹ ਵੀ ਕੀ ਕਹਿੰਦੇ ਨੇ ਬਿਇਜ਼ਨਿਲਾਹ ਬਿਇਜ਼ਨਿਲਾਹ ਵਅਬਰੀਲ ਅਕਮਹ ਵਲ ਅਬਰਸ ਵਅਹਯੀਲ ਮੌਤਾ ਬਿਇਜ਼ਨਿਲਾਹ। ਉੱਥੋਂ ਉੱਥੋਂ ਹੋਣਾ ਚਾਹੀਦਾ ਜੇ ਉਹ ਬੇਲੀ ਸਭ ਜਗ ਬੇਲੀ ਅਨਬੇਲੀ ਵੀ ਬੇਲੀ ਹੈ। ਪੁੱਤਰ ਕਿਸੇ ਨੂੰ ਖਿਆਲ ਰੁਸ ਗਿਆ ਦਾ ਹੈ ਇਰਾਦੀ ਕਿਸੇ ਨੂੰ ਖਿਆਲ ਹੈ। ਅੱਛਾ ਵੈਸੇ ਇੱਕ ਸਵਾਲ ਮੈਂ ਕਰਨ ਲੱਗਾ, ਦਿਲ 'ਚ ਸਾਰੇ ਜਵਾਬ ਦੇਈ, ਉੱਚੀ ਨਹੀਂ ਪੁੱਤਰ ਕਿਸੇ ਨੂੰ ਪੁੱਛਾਂਗਾ। ਮਤਲਬ ਕਦੀ ਇਹਦਾ ਜੀ ਖਿਆਲ ਆਇਆ, ਪਤਾ ਨਹੀਂ ਉਹ ਰਾਜ਼ੀ ਹੈ ਕਿ ਨਹੀਂ, ਕਦੀ ਖਿਆਲ ਆਇਆ ਹੈ ਭਾਈ ਕੋਈ? ਹਾਏ ਹਾਏ ਕੈਸੇ ਬੰਦੇ ਹਾਂ ਅਸੀਂ, ਉਹਦੇ ਖਾਈਏ ਉਹਦਾ, ਪੀਵੀਏ ਉਹਦਾ, ਜ਼ਮੀਨ ਉਹਦੀ, ਸਮਾਨ ਉਹਦਾ, ਗੰਨੇ ਉਹਦੇ, ਗਾਜਰਾਂ ਉਹਦੀਆਂ, ਗੋਂਗਲੂ ਉਹਦੇ, ਕਿੱਡਾ ਬੇਵਫਾ ਹੈ ਉਹ ਬੰਦੇ। ਅੱਛਾ ਭਾਅ ਜੀ ਆਪਣਾ ਬੜਾ ਯਾਦ ਜੇ ਸਾਨੂੰ, ਦੇਖੋ ਉਹਨੇ ਕੀ ਕੀਤਾ। ਮੈਂ ਕਹਿੰਦਾ ਹੁਣ ਯਾਰ ਕਦੀ ਆਈ ਵੀ ਤੇ ਵੇਖ ਤੂੰ ਕੀ ਕੀਤਾ, ਤੈਨੂੰ ਆਪਣਾ ਨਹੀਂ ਯਾਦ ਆਇਆ ਕਦੀ? ਕੋਈ ਸਕੇ ਭਰਾ ਨਾਲ ਨਹੀਂ ਬੋਲਦਾ, ਕੋਈ ਸਕੀ ਭੈਣ ਨਾਲ ਨਹੀਂ ਬੋਲਦਾ, ਕੋਈ ਮਸਾਇਆ ਨਾਲ ਨਹੀਂ ਬੋਲਦਾ, ਕੋਈ ਪਿੰਡ 'ਚ ਕਿਸੇ ਨਾਲ ਨਹੀਂ ਬੋਲਦਾ, ਨਹੀਂ ਵੇਖੋ ਜੀ ਉਹਨੇ ਕੀ ਕੀਤਾ। ਮੈਂ ਕਹਿੰਦਾ ਆਪਣਾ ਨਹੀਂ ਕਦੀ ਵੇਖਿਆ, ਤੂੰ ਕੀ ਕੀਤਾ? ਆਪਣਾ ਵੀ ਤਾਂ ਕਦੀ ਵੇਖਣਾ, ਆਪਣੇ ਗਿਰੇਬਾਨ 'ਚ ਮੂੰਹ ਪਾ ਕੇ ਤੂੰ ਕੀ ਕੀਤਾ, ਆਪਣਾ ਨਹੀਂ ਤੈਨੂੰ ਦਿਸਦਾ ਕੋਈ? ਲੇਕਿਨ ਕੁਰਬਾਨ ਜਾਈਏ ਜੀ, ਮੈਂ ਇੱਥੇ ਹੀ ਬਸ ਗੌਰ ਬਸ ਕਰ ਦਿਆਂਗਾ, ਹਮਾਰੀ ਬੇਵਫਾਈ ਪਰ ਵੀ ਉਹ ਇਤਨਾ ਪਿਆਰ ਕਰ, ہماری بے وفائی پر بھی وہ اتنا، اگر ہم با وفا ہوتے تو کیا ہوتے؟ بے وفا راج کے بے وفا، کیا حروم مخلوق دی تے مالک دی سلک ہتھ دے پتر ایک نشہ نہیں مان، حروم کل تے بڑے ہی نشے سی، سیڑ دا نشہ، ਬਾਦਸ਼ਾਹਤ ਦਾ ਨਸ਼ਾ, ਲਿਬਾਸ ਦਾ ਨਸ਼ਾ, ਪ੍ਰੋਟੋਕੋਲ ਦਾ ਨਸ਼ਾ, ਉਹਨੂੰ ਗੱਲ ਹੀ ਨਹੀਂ ਸਮਝ ਆਈ। ਅਗੋ ਕਹਿੰਦਾ ਬਹਲੂਲ ਫਿਰ ਸੁਲਾਹ ਹੋਈ ਕਿ ਨਹੀਂ ਹੋਈ? ਹਜ਼ਰਤ ਬਹਲੂਲ ਫਰਮਾਇਆ ਹਾਰੂਨ ਉਹ ਤੇ ਮੰਨਦਾ ਏ, ਇਹ ਨਹੀਂ ਮੰਨਦੇ ਹੈ ਹੈਂ ਉਹ ਦਾਮ ਦੇ ਜਿੰਨੇ ਪੁੱਤਰ ਸਪੈਸ਼ਲ ਪੁੱਤਰ ਤੁਹਾਨੂੰ ਆਪੇ ਨਹੀਂ ਪਤਾ ਉਹਨੂੰ ਤੁਹਾਡੇ ਨਾਲ ਪਿਆਰ ਕਿੰਨਾ, ਤੈਨੂੰ ਖੁਦ ਨਹੀਂ ਅੰਦਾਜ਼ਾ ਕਿੰਨਾ ਕੁ ਉਹਨੂੰ ਪਿਆਰ ਨਹੀਂ। ਮੈਂ ਹਜ਼ਰਤ ਜੀ ਸਿਆਲਕੋਟ ਨਾ ਬੱਚੇ ਆ ਗਏ ਵੀ ਜੀ ਮਹਿਫਿਲ ਕਰਵਾਉਣੀ ਹੈ ਅਤੇ ਤੁਹਾਡਾ ਬਿਆਨ ਰੱਖਵਾਉਣਾ, ਮੈਨੂੰ ਸਫ਼ਰ ਕਰ ਕਰਕੇ ਨਾ ਮੈਨੂੰ ਅੰਦਾਜ਼ਾ ਹੈ, ਅਗਰ ਕੋਈ ਰਸਤੇ 'ਚ ਖੁਦਾ ਖੈਰ ਕਰੇ, ਮੋਟਰਵੇ ਖੁੱਲ੍ਹੀ ਹੋਏ, ਕੋਈ ਮਾਮਲਾ ਨਾ ਹੋਏ, ਤਾਂ ਮੈਂ ਪੂਰੇ ਇਨਸ਼ਾਅੱਲਾ 2.5 ਘੰਟੇ 'ਚ ਸਿਆਲਕੋਟ ਪਹੁੰਚ ਜਾਣਾ। ਸਫ਼ਰ ਕਰ ਕਰਕੇ ਅੰਦਾਜ਼ਾ ਹੋ ਗਿਆ। ਮੈਂ ਬੱਚਿਆਂ ਨੂੰ ਕਿਹਾ ਪੁੱਤਰ ਮੈਂ ਫਲਾਣੀ ਜਗ੍ਹਾ ਜਾਣਾ ਅਤੇ 2 ਵਜੇ ਆਉਂ, ਦਸੰਬਰ ਦਿਨ ਜਾਂਦਾ ਸੀ। ਉਹਨੇ ਕਿਹਾ ਜੀ ਅਸੀਂ ਡੀਕਾਂਗੇ ਤਾਂ ਮੈਂ ਠੀਕ ਹੋ ਗਿਆ। ਅੱਲਾਹ ਦੀ ਕਰਨੀ 2 ਵਜੇ ਮੈਂ ਪਹੁੰਚਿਆ, ਬਾਹਰ ਸੜਕ 'ਤੇ ਗੱਡੀ ਖਿਲਾ ਲਈ, ਅੱਗੇ ਗਲੀ 'ਚ ਗਿਆ, ਗਲੀ 'ਚ ਜਾ ਕੇ ਅੱਗੇ ਫਿਰ ਪਤਲੀ ਗਲੀ 'ਚ ਅੰਦਰ ਜਾ ਕੇ ਮਸਜਿਦ 2 ਵਜੇ ਪਹੁੰਚਿਆ, ਤਕਰੀਰ ਕੀਤੀ, ਸਲਾਮ ਹੋਇਆ, ਦੁਆ ਹੋਈ, ਮਿਲਦਿਆਂ ਮੈਂ ਮਸਜਿਦ ਦੇ ਵਿਹੜੇ 'ਚ ਆਇਆ। ਬੜਾ ਮੁੰਡਾ ਲੰਗਰ ਵੰਡਣ ਡਿਆ ਸੀ ਨਾ, ਉਹਨੇ ਮੈਨੂੰ ਛਾਪੜ ਫੜਾਇਆ ਅਤੇ ਮੈਨੂੰ ਗੁੱਸਾ ਵੀ ਲੱਗਾ, ਇਹਨੇ ਮੈਨੂੰ ਕੀ ਸਮਝਿਆ ਕਿ ਮੈਨੂੰ ਛਾਪੜ ਉਡਾਉਣ ਡਿਆ। ਉਹਨੇ ਕਿਹਾ ਫਿਰ ਮੈਂ ਗੁੱਸਾ ਕੰਟਰੋਲ ਕਰਕੇ ਨਾ ਮੈਂ ਕਿਹਾ ਕਾਕਿਆ 3 ਵਜ ਗਏ ਨੇ ਪੁੱਤਰ, ਖਾਣ ਦਾ ਟਾਈਮ ਨਹੀਂ, ਇਹਦੇ ਮਸੱਲੇ 'ਚ ਰੋਣ ਦਾ ਟਾਈਮ, ਦੂਸਰੀ ਗੱਲ ਹੈ ਵੀ ਮੈਂ ਕੋਈ ਚੋਲ ਐਡੇ ਖੁਸ਼ ਹੋ ਕੇ ਖਾਂਦਾ, ਤੀਜੀ ਗੱਲ ਹੈ ਵੀ ਘਰ ਨਹੀਂ ਮੈਂ ਲੈ ਕੇ ਜਾ ਸਕਦਾ, ਵੱਡੇ ਦਿਨ ਦੀਆਂ ਛੁੱਟੀਆਂ ਨੇ, ਬੱਚਾ ਹੈ ਕੋਈ ਨਹੀਂ, ਘਰ ਨਾਨਕੇ ਗਏ ਨਹੀਂ, ਸਾਰੇ ਜ਼ਾਇਆ ਹੋ ਜਾਣਗੇ ਪੁੱਤ, ਤੂੰ ਕਿਸੇ ਹੋਰ ਨੂੰ ਦੇ, ਕਿਸੇ ਦੇ ਮੂੰਹ ਪੈ ਜਾਣਗੇ। ਉਹ ਮੈਨੂੰ ਅੱਗੋਂ ਡਰਾ ਕੇ ਕਹਿੰਦਾ ਜੀ ਹਜ਼ਰਤ ਸਾਹਿਬ ਲੰਗਰ ਨੂੰ ਨਾ ਨਹੀਂ ਕਰੀ, ਮੈਂ ਜ਼ਿੰਦਾਬਾਦ ਸੁਣੀ ਹਾਂ, ਤੁਹਾਨੂੰ ਗੱਲ ਵੀ ਇਹ ਹੀ ਯਾਦ ਹੈ, ਬਸ ਹੋਰ ਯਾਦ ਹੀ ਕੱਖ ਨਹੀਂ ਹੈਗਾ, ਕੋਈ ਨਮਾਜ਼ ਨਹੀਂ ਇਹਨਾਂ ਨੂੰ ਯਾਦ ਹੈ, ਇਹ ਇੰਨਾ ਕੁ ਯਾਦ ਹੈ ਕਿ ਲੰਗਰ ਨੂੰ ਨਾ ਅਤੇ ਲੰਗਰ 'ਚ ਸ਼ਫਾ ਹੈ, ਇਹ ਇਹਨਾਂ ਨੂੰ ਬੜਾ ਯਾਦ ਚਾਹੀਦਾ। ਤੇ ਇਹ
ਇਹਨਾਂ ਇਹਨਾਂ ਨੂੰ ਪਤਾ ਹੈ, ਬਾਕੀ ਇਹਨਾਂ ਨੂੰ ਇਹਨਾਂ ਦਾ ਹਿਸਾਬ ਉਹੀ ਹੈ। ਕੋਈ ਬੰਦਾ ਬਿਮਾਰ ਹੋ ਗਿਆ ਨਾ ਤੇ ਉਹ ਜਿਹੜਾ ਆਏ ਨਾ ਜੀ ਕੋਈ ਨੁਸਖੇ ਭੈੜੇ ਭੈੜੇ ਦੱਸੇ, ਕੋਈ ਆਖੇ ਇਹਨੂੰ ਜਨਾਬ ਤੋੜ ਘੁੰਮਾ ਦਵੋ, ਕੋਈ ਆਖੇ ਜਨਾਬ ਇਹਨੂੰ ਜਵੈਣ ਦਾ ਕਾਹਵਾ ਦਵੋ, ਇੱਕ ਵਿੱਚ ਬੋਲ ਕੇ ਕਹਿੰਦਾ ਇਹਨੂੰ ਹਲਵਾ ਹਲਵਾ ਖਵਾਓ, ਉਹ ਕਹਿੰਦਾ ਕੋਈ ਇਹਦੀ ਵੀ ਸੁਣੋ। ਸਾਡਾ ਵੀ ਇਹੀ ਇਹ ਲੰਗਰ ਯਾਦ ਹੈ ਕਿ ਲੰਗਰ ਚ ਨਹੀਂ ਤੇ ਲੰਗਰ ਨਬੀ ਪਾਕ ਅਲੈਹ ਸਲਾਮ ਦਾ ਤੇ ਨਮਾਜ਼ ਵੀ ਨਬੀ ਪਾਕ ਅਲੈਹ ਸਲਾਮ ਦੀ ਹੈ। ਅੱਲਾ ਨੇ ਅਰਸ਼ਾਂ ਤੇ ਬੁਲਾ ਕੇ ਤੋਹਫਾ ਦਿੱਤੀ ਸੀ, ਇਹ ਨਹੀਂ ਯਾਦ ਆਉਣਾ ਕੋਈ ਨਮਾਜ਼ ਤੇ ਉਹ ਸ਼ਾਇਵੇ ਇੱਥੇ ਨਹੀਂ, ਰੱਬ ਨੇ ਕੋਲ ਬੁਲਾ ਕੇ ਤੋਹਫਾ ਦਿੱਤੀ, ਐਸਾ ਆਲਾ ਤੋਹਫਾ ਦੇ ਉਹ ਨਹੀਂ ਯਾਦ ਆਉਣਾ ਕੋਈ, ਉਹ ਲੰਗਰ ਯਾਦ ਹੈ ਉਹ ਲੰਗਰ ਤੇ ਸਹੀ ਪੁੱਤਰ ਮੰਨਣ ਵਾਲੇ ਲੋਕ। ਠੀਕ ਹੈ ਭਾਈ ਮੈਂ ਫੜ ਲਿਆ ਮੁਸਾਫਰ, ਮੈਂ ਫੜਿਆ ਗਿਆ, ਮੈਂ ਮਸਜਿਦ ਚੋਂ ਬਾਹਰ ਆਇਆ ਤੋ ਗਲੀ ਚ ਨਾ ਬੱਚਿਆਂ ਨੇ ਕੋਈ ਮਸਲਾ ਪੁੱਛ ਲਿਆ ਤੇ ਮੈਂ ਜੀ ਉਹ ਬੱਚਿਆਂ ਨੂੰ ਕਿਹਾ ਜਵਾਬ ਦੇ। ਇੱਕ ਮੁੰਡਾ ਆ ਗਿਆ ਦਾੜੀ ਕੁਝ ਵੀ ਨਹੀਂ, ਵਾਲ ਰੱਖੇ ਦੇ ਕੰਨਾਂ ਚ ਵਾਲੀਆਂ, ਗਲੇ ਚ ਵਾਹ ਵੀ ਚੇਨਾ ਛੇਨਾ, ਬਾਹਾਂ ਤੇ ਵਾਹ ਵੀ ਰੱਸੀਆਂ ਰੁੱਸੀਆਂ ਬੰਨੀ ਦੀਆਂ। ਮੈਨੂੰ ਆ ਕੇ ਕਹਿੰਦਾ ਹੈ ਮੌਲਵੀ ਸਾਹਿਬ ਲੰਗਰ ਹੈ ਕਿ ਮੁਕਾ ਛੜੇ। ਮੈਂ ਜੀ ਮੁਸਾਫਰ ਲੈ ਕੇ ਜਾਣਾ ਕੋਈ ਨਹੀਂ ਸੀ, ਮੈਂ ਤਾਂ ਅੱਗੇ ਕਹਿੰਦਾ ਫੜ ਲਈ ਮੇਰੇ ਕੋਲ, ਮੈਂ ਜੀ ਉਹਨੂੰ ਫੜਾਇਆ ਤੇ ਉਹ ਸੜਕ ਆ ਜਿੱਥੇ ਮੈਂ ਵੀ ਥੋੜ੍ਹੀ ਦੇਰ ਬਾਅਦ ਜਾਣਾ, ਮੇਰੀ ਗੱਡੀ ਖਲੋਤੀ ਹੈ ਉਹਦੇ ਚ, ਮੇਰੇ ਚ ਕੋਈ ਡੇਢ ਦੋ ਮਿੰਟ ਦਾ ਫਰਕ ਪਿਆ, ਉਹ ਪਹਿਲੇ ਟੁਰ ਗਿਆ ਮੈਂ ਬਾਅਦ ਚ ਪਹੁੰਚੀ, ਇਸ ਟਾਈਮ ਮੈਂ ਸੜਕ 'ਤੇ ਪਹੁੰਚਿਆ ਤੇ ਉਹਦੇ ਜੀ ਉਹ ਛਾਪਰ ਖੋਲ੍ਹ ਕੇ ਇਹ ਦੁਕਾਨ ਦੇ ਸਾਹਮਣੇ ਥੜੀ 'ਤੇ ਬਹਿ ਕੇ ਅਤੇ ਚੋਲ ਪਿਆ ਖਾਏ। ਕੁਝ ਅਦਲੀ ਸੜਕ 'ਤੇ ਜਾਂ ਉਹ ਸੀ ਮੈਂ ਤੀਜਾ ਆਇਆ ਕੋਈ ਨਹੀਂ, ਕੁਝ ਟਾਈਮ ਹੋ ਗਿਆ ਸੀ ਸਾਢੇ ਕੁ ਤਿੰਨ ਦਾ ਅਤੇ ਮੈਨੂੰ ਵੇਖ ਕੇ ਨਾ ਮੈਨੂੰ ਆਪੇ ਨਹੀਂ ਪਤਾ ਇਹਦਾ ਅੱਲਾ ਇਹਦੇ ਨਾਲ ਪਿਆਰ ਕਿੰਨਾ ਕਰਦਾ ਹੈ, ਮੈਂ ਕਿੱਥੇ ਛਾਪਰ ਚੁੱਕਣਾ ਸਾ, ਮੈਨੂੰ ਧੱਕੋ ਧੁੱਕੀ ਚੁੱਕਵਾਇਆ। ਉਹ ਮੌਲਵੀ ਨਹੀਂ ਖਾਣਾ ਨਾ ਖਾ, ਸਾਡਾ ਬੰਦਾ ਭੁੱਖਾ ਹੈ ਆਉਣ ਨਹੀਂ ਡਿਆ, ਬਾਹਰ ਤੱਕ ਤੇ ਲੈ ਜਾ। ਮੇਰਾ ਸਹੀ ਗੱਲ ਮੈਂ ਮੇਰਾ ਦਿਲ ਕਰੇ ਕਿ ਕਦੀ ਇਹਦੀ ਜਗ੍ਹਾ ਮੈਂ ਹੁੰਦਾ ਨਾ, ਇੰਨਾ ਪਿਆਰ ਰੱਬ, ਕਿਉਂਕਿ ਅਦਰੀ ਦੀ ਪੱਕੀ ਗੱਲ ਸੀ ਮੇਰੇ ਨਾਲ ਬਹੁਤਾ ਪਿਆਰ ਅੱਲਾ ਪਾਕ ਨੂੰ ਉਹਦੇ ਨਾਲ ਸੀ, ਤਾਂ ਹੀ ਤਾਂ ਅਦਰੀ ਮੇਰੇ ਕੋਲ ਉਹਦੇ ਲਈ ਛਾਪਰ ਚੁਕਵਾਇਆ, ਮੇਰੇ ਨਾਲ ਬਹੁਤਾ ਪਿਆਰ ਤਾਂ ਹੀ ਤਾਂ ਮੇਰੇ ਕੋਲ ਛਾਪਰ ਚੁਕਵਾਇਆ। ਦਿਲ ਕਰੇ ਯਾਰ ਕਦੀ ਦੀ ਜਗ੍ਹਾ ਮੈਂ ਅੰਦਰ, ਇੰਨਾ ਪਿਆਰ ਰੱਬ ਮੇਰੇ ਕੋਲ ਛਾਪਰ ਚੁਕਵਾਇਆ, ਕਿੰਨਾ ਕਰਨਾ ਮੈਂ ਉਹਦੇ ਨਾਲ ਪਿਆਰ, ਤਾਂ ਤੇ ਪੁੱਤਰ ਅੰਦਾਜ਼ਾ ਹੀ ਨਹੀਂ ਹੈ ਉਹ ਜ਼ਾਤ ਕਿੰਨੀ ਕਰੀਮ ਹੈ, ਕਿੰਨੀ ਕਰੀਮ ਹਮਾਰੀ ਬੇਵਫਾਈ ਪਰ ਵੀ ਉਹ ਇਤਨਾ ਪਿਆਰ ਕਰਦੇ, ਅਗਰ ਹਮ ਬਾਵਫਾ